हां भाई परम पिता सावन कृपाल दे चरणां दे विच नमस्कार है जिन्हां ने गरीब आत्मा नूं ते रहम कीता ਦਾ ਜਸ਼ ਕਰਨ ਦਾ ਮੌਕਾ ਦਿੱਤਾ ਹੈ ਜਿਹੜਾ ਮੈਨੂੰ ਉਹਨਾਂ ਮਹਾਨ ਗੁਰੂਆਂ ਦੇ ਬਾਬਾ ਸਾਵਣ ਸਿੰਘ ਬਾਬਾ ਕਿਰਪਾਲ ਸਿੰਘ ਦੇ ਚਰਨਾਂ ਵਿੱਚ ਬੈਠ ਕੇ ਸਮਝਣ ਦਾ ਮੌਕਾ ਮਿਲਿਆ ਹੈ ਕਿਉਂਕਿ ਸਾਡੇ ਵੀ ਘਰ ਦੇ ਅੰਦਰ ਮੇਰੀ ਸੁਰਤ ਸੰਭਲ ਤੋਂ ਪਹਿਲਾਂ ਹੀ ਮੇਰੇ ਬਾਪ ਦਾਦਾ ਇਸ ਬਾਣੀ ਨਾਲ ਕਾਫੀ ਜੁੜੇ ਹੋਏ ਸਨ ਬਾਣੀ ਦੇ ਉੱਤੇ ਬੜਾ ਭਰੋਸਾ ਸੀਗਾ ਲੇਕਿਨ ਜਦ ਬਾਬਾ ਮੈਂ ਬਿਸ਼ਨ ਦਾਸ ਦੇ ਚਰਨਾਂ ਦੇ ਵਿੱਚ ਗਿਆ ਉਹ ਬੜੇ ਹੀ ਅੱਛੇ ਵਿਦਵਾਨ ਸਨ ਉਹ ਬਰਮ ਤੱਕ ਪਹੁੰਚੇ ਹੋਏ ਸਨ ਉੱਥੋਂ ਉਹਨਾਂ ਨੇ ਮੈਨੂੰ ਪਿਆਰ ਨਾਲ ਦੱਸਿਆ ਕਿ ਬਾਣੀ ਕੀ ਹੈ ਇਸ ਤੋਂ ਕਿਵੇਂ ਫਾਇਦਾ ਉਠਾਉਣਾ ਹੈ ਜਦ ਮਹਾਰਾਜ ਸਾਵਣ ਸਿੰਘ ਦੇ ਚਰਨਾਂ ਵਿੱਚ ਗਿਆ ਜਦੋਂ ਸਾਡੀ ਆਰਮੀ ਦੇ ਵਿੱਚ ਅਸੀਂ ਅਖੰਡ ਪਾਠ ਰਖਾਇਆ ਉਹਨਾਂ ਨੂੰ ਬੁਲਾਇਆ ਬਿਆਸ ਸਟੇਸ਼ਨ 'ਤੇ ਹੀ ਉਹਨਾਂ ਨੇ ਇਸ ਬਾਣੀ ਬਾਰੇ ਜੋ ਕੁਛ ਬੋਲਿਆ ਜੋ ਕੁਛ ਮੇਰੀ ਸਮਝ ਦੇ ਵਿੱਚ ਆਇਆ ਉਹ ਇਸ ਤਰ੍ਹਾਂ ਹੈ Salutations under the feet of Supreme Fathers, Lord Almighty, Savan and Kirpal. Who have had mercy on the poor souls and who have given us the opportunities to sing their glory.
Whatever I have learned sitting at the feet of great Master Baba Sawan Singh, and whatever I learned and heard from sitting at the feet of Master Kripal Singh Ji, and even sitting at the feet of Baba Bishan Das, I will tell you all that. Even before I became aware of this world, in my very young age, when I was still a very child, even before that, my family, my father, my grandfather were attached to this Bani very much, and they were the great devotee of this holy Guru Granth Sahib. And afterwards, when I went to Baba Bishan Das, since Baba Bishan Das was a very good scholar, he was a very great scholar, and he was the Mahatma who had the access up to the Brahm. So he also told me that what the Bani was, and how one can take advantage, how one can gain from this great Bani. So this is what I have learned from sitting at his feet. And also when I was in the army, once we had the non-stop reading of Guru Granth Sahib, and when we had to complete that, we invited Baba Sawan Singh to attend that. So Baba Sawan Singh came to the Bias station where we were, and at that time he also told us about the importance and the value of this holy Bani, and this is what I have learned from him also. Because Maharaj Sawan Singh ਸਿੱਖਾਂ ਦੇ ਘਰੇ ਪੈਦਾ ਹੋਏ ਸੀਗੇ, ਆਪਣਾ ਸ਼ੁਰੂਆਤ ਜਿਸ ਸਮਾਜ 'ਚ ਪੈਦਾ ਹੁੰਦੇ ਹੈ, ਜੋ ਰੀਤੀ ਰਿਵਾਜ ਉੱਥੇ ਹੁੰਦਾ ਹੈ, ਉੱਥੋਂ ਹੀ ਆਪਣਾ ਅਲਫਬੇ ਰੂਹਾਨੀਅਤ ਦਾ ਸ਼ੁਰੂ ਹੁੰਦਾ ਹੈ। ਮਾਸਟਰ ਸਾਵਨ ਸਿੰਘ ਜੀ ਵਾਸ ਆਲਸੋ ਬੋਰਨ ਇਨ ਦ ਸਿੱਖ ਰਿਲੀਜਨ, ਇਨ ਦ ਸਿੱਖ ਫੈਮਿਲੀ, ਐਂਡ ਯੂ ਨੋ ਦੈਟ ਇਨ ਦ ਫੈਮਿਲੀ ਔਰ ਇਨ ਦ ਰਿਲੀਜਨ ਵੇਅਰ ਵੀ ਆਰ ਬੋਰਨ, ਵੀ ਸਟਾਰਟ ਅਵਰ ਸਪਿਰਿਚੁਅਲਿਟੀ ਰਾਈਟ ਫਰੋਮ ਦੈਟ। ਦੀ ABC ਆਫ ਦ ਸਪਿਰਿਚੁਅਲਿਟੀ ਸਟਾਰਟਸ ਫਰੋਮ ਦ ਰਿਲੀਜਨ ਇਨ ਵਿਚ ਵੀ ਆਰ ਬੋਰਨ। ਮਹਾਰਾਜ ਸਾਵਨ ਸਿੰਘ ਵੀ ਪੰਜ ਬਾਣੀਆਂ ਜੋ ਸਿੱਖਾਂ ਦੇ ਅੰਦਰ ਨਿਤਨੇਮ ਦੇ ਵਿੱਚ ਆਉਂਦੀਆਂ ਹਨ, ਜਪਜੀ ਸਾਹਿਬ, ਜਾਪ ਸਾਹਿਬ, ਚੌਪੀ, ਰਹਿ ਰਾਸ, ਅਨੰਤ ਸਾਹਿਬ, ਇਹ ਸਾਰੀਆਂ ਬਾਣੀਆਂ ਉਹ ਹਰ ਰੋਜ਼ ਪੜ੍ਹਦੇ ਹੁੰਦੇ ਸੀਗੇ। ਬਾਬਾ ਸਾਵਨ ਸਿੰਘ ਜੀ ਯੂਸ ਟੂ ਰਿਸਾਈਟ ਔਰ ਰੀਡ ਦ ਫਾਈਵ ਬਾਣੀਸ ਵਿਚ ਦ ਡਿਵਾਊਟ ਸਿੱਖਸ ਯੂਜੂਲੀ ਰੀਡ ਔਰ ਰਿਸਾਈਟ ਐਵਰੀ ਡੇ। ਦੇ ਆਰ ਦ ਜਪਜੀ ਸਾਹਿਬ, ਜਾਪ ਸਾਹਿਬ, ਚੌਪਈ, ਰਹਿ ਰਾਸ, ਪੰਜਵੀਂ ਕੌਣ ਸੀ, Anand sir. So every day he used to recite these five banis. Meriyan inna panja baniyan de naal Sri Asa ji di var, Sukhmani sahib aur ek dakhni onkar bani hai, oh main 8 baniyan da har roz khud paath karda rehan badi shraddha aur pyar naal. In addition to these five banis, I myself used to do the reading of Sri Asa ji di var, Sukhmani sahab, and there is another bani called Dakhni Omkar. So very lovingly and faithfully I used to read these 8 banis every day. Kyunki bani nu padhna hor cheez hai, inu samjhna, is te utte amal karna koi hor cheez hai. To read the bani is one thing, but it is a different thing to understand the bani and to live up to the bani. To Maharaj Sawan Singh ne jadon ਸਾਡੇ ਉੱਥੇ ਆਰਮੀ ਦੇ ਵਿੱਚ ਉਹਨਾਂ ਨੂੰ ਅਖੰਡ ਪਾਠ 'ਤੇ ਬੁਲਾਇਆ, ਉਹ ਫੌਜੀਆਂ ਨਾਲ ਬੜਾ ਪਿਆਰ ਕਰਦੇ ਹੁੰਦੇ ਸੀ ਕਿਉਂਕਿ ਉਹ ਖੁਦ ਵੀ ਆਰਮੀ ਦੇ ਅੰਦਰ ਰਹੇ ਹੋਏ ਸੀ। ਉਹ ਕਹਿਣ ਲੱਗਿਆ, ਮੈਨੂੰ ਬੜੀ ਖੁਸ਼ੀ ਹੈ ਬਈ ਤੁਸੀਂ ਆਰਮੀ ਦੇ ਵਿੱਚ ਰਹਿੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਨਾਲ ਇਤਨਾ ਪਿਆਰ ਕਰਦੇ ਹੋ, ਇਹ ਬਾਣੀ ਮਹਾਂਪੁਰਸ਼ਾਂ ਦੀ ਹੈ, ਹਰ ਇੱਕ ਦੀ ਸਾਂਝੀ ਹੈ। ਗੁਰੂ ਅਰਜਨ ਦੇਵ ਨੇ ਵੀ ਕਿਹਾ, ਇਹ ਬਾਣੀ ਮਹਾਂਪੁਰਸ਼ ਕੀ ਸਾਂਝੀ ਸਗਲ ਜਹਾਨਾ ਹੈ। So when we invited Baba Sawan Singh Ji in the army to attend the completion of the non-stop reading of Guru Granth Sahib, he became very pleased and he said, since he used to love the army men very much because he himself was in the army, so he said that I am very glad that even though you are in the army but still you have so much love for Guru Granth Sahib, this Bani is of the great masters and this belongs to everyone. Guru Arjan Dev Ji Maharaj also said that this is the Bani of the great beings, great people, and this belongs to everyone. ਬੜੇ ਪਿਆਰ ਨਾਲ ਜਦ ਉਹਨਾਂ ਨੇ ਇਹ ਪਿਆਰ ਭਰਾ ਲਫ਼ਜ਼ ਬੋਲਿਆ ਕਿ ਇਹ ਬਾਣੀ ਕਿਸੇ ਹੋਰ ਬਾਣੀ ਦੀ ਵੀ ਦੱਸ ਪਾਉਂਦੀ ਹੈ ਜਿਹੜੀ ਲਿਖਣ, ਪੜ੍ਹਨ, ਬੋਲਣ ਵਿੱਚ ਨਹੀਂ ਆਉਂਦੀ ਗੀ, ਜਿਹਦੀ ਚਾਬੀ ਸੰਤਾਂ ਕੋਲੇ ਹੈ, ਅਨਹਦ ਬਾਣੀ ਪੂੰਜੀ, ਸੰਤਨ ਹੱਥ ਰੱਖੀ ਕੁੰਜੀ। ਵੈਰੀ ਲਵਿੰਗਲੀ ਹੀ ਸੈਡ ਦੈਟ ਦਿਸ ਬਾਣੀ ਆਫ ਗੁਰੂ ਗ੍ਰੰਥ ਸਾਹਿਬ ਟਾਕਸ ਅਬਾਊਟ ਸਮ ਅਦਰ ਬਾਣੀ ਆਲਸੋ ਵਿਚ ਕੈਨੋਟ which does not come in the writing or reading, which cannot be written or which cannot be read. And he said that in the hands of the saint is the key of
to unlock that bani. Yes, pavitra guru granth de andar guru nanak dev di bani hai, guru angad dev, guru amar dev, guru ram das, guru arjan dev. ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ ਇੱਕ ਦੋੜਾ ਜੋ ਮੈਂ ਤੇਗ ਬਹਾਦਰ ਗੁਰੂ ਦੀ ਬਾਣੀ ਦੇ ਵਿੱਚ ਬੋਲਿਆ ਸੀਗਾ ਉਹ ਉਹਨਾਂ ਦਾ ਦਰਜ ਕੀਤਾ ਹੋਇਆ ਹੈ ਦੋੜਾ ਦੋਹਾ ਪਿੱਛੇ ਜੋ ਭੋਗ ਪਾਉਣ ਵੇਲੇ ਆਉਂਦਾ ਭੋਗ ਵੇਲੇ ਸ਼ਬਦ ਕਹਿ ਲੈ ਸਾਰਿਆਂ ਨੂੰ ਠੀਕ ਹੈ ਇਨ ਦੀ ਬਾਣੀ ਆਫ ਦੀ ਹੋਲੀ ਗ੍ਰੰਥ There is the Bani of Guru Nanak Dev Ji, Guru Angad Dev Ji, Guru Amar Dev Ji, Guru Ram Das Ji, Guru Arjan Dev Ji, and also the ninth Guru, Guru Tegh Bahadur. The couplet which I had decided, that also is included in Guru Granth Sahib. Dase Guru, ek jyot hoye hai, o Paramatma di taraf aaye san, Paramatma de vich samaye san, jo vi onan di sharan vich aaya, onan nu ਉਹਨਾਂ ਨੇ ਨਾਮ ਦੇ ਰਸਤੇ ਦੇ ਪਾਇਆ ਪ੍ਰਭੂ ਨਾਮ ਲਾਇਆ ਆਲ ਦ 10 ਗੁਰੂਜ਼ ਵਰ ਵਨ ਲਾਈਟ ਦੇ ਹੈਡ ਕਮ ਫਰਮ ਦ ਸੇਮ ਲਾਈਟ ਐਂਡ ਦੇ ਵੈਂਟ ਇਨ ਟੂ ਦ ਸੇਮ ਲਾਈਟ ਐਂਡ ਦੋਜ਼ ਹੂ ਕੇਮ ਟੂ ਦੈਮ ਦੋਜ਼ ਹੂ ਕੇਮ ਔਨ ਦੇਅਰ ਪਾਥ ਦੇ ਯੂਨਾਈਟਿਡ ਦੈਮ ਦੇ ਪੁੱਟ ਦੈਮ ਔਨ ਦ ਪਾਥ ਟੂ ਗੋਡ ਇਸ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੇ ਭਗਤਾਂ ਦੀ ਚਾਹੇ ਉਹ ਮੁਸਲਮਾਨ ਸਨ ਹਿੰਦੂ ਸਨ ਪੰਡਿਤ ਸਨ ਜਾਂ ਕੋਈ ਮੁਸਲਮਾਨ ਸੀ ਜਾਂ ਜਲਾਹਾ ਸੀ ਹਰ ਇੱਕ ਜਿਸਦੀ ਦੀ ਪਹੁੰਚ ਸੱਚਖੰਡ ਤੱਕ ਸੀ ਉਹ ਹਰ ਇੱਕ ਦੀ ਜਿਸਦਾ ਉਪਦੇਸ਼ ਪੰਜ ਸ਼ਬਦ ਦਾ ਸੀ ਹਰ ਇੱਕ ਮਹਾਤਮਾ ਦੀ ਬਾਣੀ ਬਗੈਰ ਕਿਸੇ ਵਿਤਕਰੇ ਤੋਂ ਇਹਦੇ ਵਿੱਚ ਦਰਜ ਹੈ ਇਨ ਦੀ ਹੋਲੀ ਗੁਰੂ ਗ੍ਰੰਥ ਸਾਹਿਬ ਆਲਸੋ ਦੀ ਬਾਣੀ ਦ ਰਾਈਟਿੰਗਸ ਆਫ ਮੈਨੀ ਗ੍ਰੇਟ ਡੈਵੋਟੀਸ ਰਿਗਾਰਡਲੈਸ ਆਫ ਵੈਦਰ ਦੇ ਵਰ ਦ ਪੰਡਿਤਸ ਔਰ ਵੈਦਰ ਦੇ ਵਰ ਮੁਸਲਿਮ ਔਰ ਵੈਦਰ ਦੇ ਵਰ ਵੀਵਰ ਔਰ ਵਟਐਵਰ So their bani is also included, all those who preached and those who practiced the five shabas, the five names, and those who had the access up to Sachkhand, those who used to go to Sachkhand, their bani is also included in Holy Guru Granth Sahib without any discrimination or any difference. Guru Arjan Dev Ji Maharaj da bada vishal hirda si ga, kyunki Mahatma da bada dil hunda hai. ਉਹਨਾਂ ਨੇ ਪਹੁੰਚ ਨੂੰ ਲਿਆ ਹੈ ਜਿਨ੍ਹਾਂ ਦੀ ਸੱਚਖੰਡ ਤੱਕ ਪਹੁੰਚ ਸੀ ਉਹਨਾਂ ਦੀ ਬਾਣੀ ਦਰਜ ਕੀਤੀ ਹੈ ਉਹਨਾਂ ਨੇ ਕਿਸੇ ਜਾਤੀ ਨੂੰ ਜਾਂ ਕਿਸੇ ਪ੍ਰਾਂਤ ਦੇ ਮਹਾਤਮਾ ਨੂੰ ਅੱਖਾਂ ਤੋਂ ਓਹਲੇ ਨਹੀਂ ਕੀਤਾ ਹਰ ਇੱਕ ਦੇ ਨਾਲ ਉਹਨਾਂ ਦਾ ਪਿਆਰ ਸੀਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਹੈਡ ਅ ਵੈਰੀ ਗ੍ਰੇਟ ਹਾਰਟ ਵੈਰੀ ਬਿਗ ਹਾਰਟ ਐਂਡ ਦੈਟ ਇਜ਼ ਵਾਈ ਹੀ ਹੈਸ ਟੇਕਨ the access of the Mahatma into consideration. All the Mahatmas, those who used to reach Sachkhand, who had the access to Sachkhand, he has included their money. He has not ignored any Mahatma on the basis of the caste or on the basis of where he belongs. Because many of the Mahatma, Guru Arjan Dev Ji, to pehla ho chuke san, ona di bani jo duro nedo ona de hath aayi. ਉਹਨਾਂ ਨੂੰ ਥਿਆਈ ਬੜੀ ਉਹਨਾਂ ਨੇ ਖੇਚਲਾ ਕਰਕੇ ਇਹ ਪਵਿੱਤਰ ਗੁਰੂ ਗ੍ਰੰਥ ਸਾਹਿਬ ਛਾਪਿਆ ਹੈ ਇਕੱਠਾ ਕੀਤਾ ਹੈ ਮੈਨੀ ਮਹਾਤਮਾਸ ਕੇਮ ਇਨ ਦਿਸ ਵਰਲਡ ਅ ਲੌਂਗ ਟਾਈਮ ਬਿਫੋਰ ਗੁਰੂ ਅਰਜਨ ਦੇਵ ਜੀ ਮਹਾਰਾਜ ਕੇਮ ਸੋ ਫਰੋਮ ਵੇਰ ਐਵਰ ਹੀ ਕੁਡ ਗੈਟ ਦ ਬਾਣੀ ਫਰੋਮ ਫਾਰ ਔਰ ਨੀਅਰ ਔਰ ਵਟ ਐਵਰ ਬਾਣੀ ਆਫ ਦੋਜ਼ ਮਹਾਤਮਾਸ ਹੀ ਕੈਨ ਫਾਊਂਡ ਹੀ ਕਲੈਕਟਿਡ ਆਲ ਦੋਜ਼ ਬਾਣੀਜ਼ ਆਲ ਦੋਜ਼ ਰਾਈਟਿੰਗਸ ਐਂਡ ਵਿਦ ਮਚ ਲਵ ਐਂਡ ਵਿਦ ਮਚ ਐਫਰਟ ਹੀ ਹੈਜ਼ ਕੰਪਾਈਲਡ ਹੀ ਹੈਜ਼ ਕਲੈਕਟਿਡ ਆਲ ਦੋਜ਼ ਬਾਣੀਜ਼ ਐਂਡ ਹੀ ਗੋਟ ਦਿਸ ਪ੍ਰਿੰਟਡ ਜੋ ਬਾਣੀ ਕਿਸ ਭਗਤਾਂ ਦੀ ਉਹਨਾਂ ਦੇ ਹੱਥ ਆਈ ਜਾਂ ਗੁਰੂਆਂ ਦੀ ਉਹਨਾਂ ਨੂੰ ਮਿਲੀ ਉਸ ਤੋਂ ਇਲਾਵਾ ਗੁਰੂ ਅਰਜਨ ਦੇਵ ਨੇ ਖੁਦ ਇਸ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੀ ਬਾਣੀ ਆਪ ਉਚਾਰੀ ਹੈ ਜਿਹਦੇ ਲੇਖਕ ਭਾਈ ਗੁਰਦਾਸ ਹੋਏ ਹੈ ਬਿਸਾਈਡਸ ਦੀ ਬਾਣੀ ਆਫ ਦ ਗ੍ਰੇਟ ਡੈਵੋਟੀਸ and the other bhaktas which came in the hands of Guru Arjan Dev Ji Maharaj. Guru Arjan Dev Ji Maharaj himself has wrote a lot of bani and Bhai Gurdas was the writer of that bani. Because Bhai Gurdas jede san eh unna de mame lagde san aur paramgati nu prapat san bade hi kamai wale san ਬੜੇ ਹੀ ਗੁਰੂਆਂ ਦੇ ਸ਼ਰਧਾਲੂ ਸਨ
because Bhai Gurdas was the maternal uncle of Guru Arjan Dev Ji Maharaj, and he also had reached the highest status. He was very faithful and very great devotee of the Master. Bhai Gurdas ne bahut sare premiyan nu guruan to naam daan dwaya aur aap bhi khud naam da abhyas kita. Bhai Gurdas made many dear ones get the naam initiation from the Masters, and he himself did a lot of meditation of the naam. To Bhai Gurdas nu ਇਹ ਮਾਣ ਪ੍ਰਾਪਤ ਹੈ ਕਿ ਉਹਨਾਂ ਨੇ ਇਹ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਕੀਤੀ ਹੈ. ਸੋ ਭਾਈ ਗੁਰਦਾਸ ਹੈਜ਼ ਦਿਸ ਆਨਰ ਆਫ ਰਾਈਟਿੰਗ ਦ ਗ੍ਰੇਟ ਗੁਰੂ ਗ੍ਰੰਥ ਸਾਹਿਬ. ਤੋ ਭਾਈ ਗੁਰਦਾਸ ਨੇ ਖੁਦ ਵਾਰਾਂ ਲਿਖੀਆਂ ਹੈ ਗੁਰੂ ਮਤ ਦੇ ਉੱਤੇ, ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਰਕੇ ਬਿਆਨ ਕੀਤਾ ਸੀਗਾ ਕਿ ਬਈ ਜੇ ਤੁਸੀਂ ਭਾਈ ਗੁਰਦਾਸ ਦੀਆਂ ਬਾਣੀਆਂ ਪੜ੍ਹੋਗੇ, ਵਾਰਾਂ ਨੂੰ ਪੜ੍ਹੋਗੇ, ਤਾਂ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਸਮਝਣਾ ਬੜਾ ਆਸਾਨ ਹੋ ਜਾਏਗਾ. ਭਾਈ ਗੁਰਦਾਸ ਹਿਮਸੈਲਫ ਆਲਸੋ ਰੋਟ ਦ ਵਾਰਸ ਐਂਡ ਔਨ ਦ ਪਾਥ ਆਫ ਦ ਮਾਸਟਰ ਔਨ ਦ ਟੀਚਿੰਗਸ ਆਫ ਦ ਮਾਸਟਰ ਵਿਚ ਗੁਰੂ ਅਰਜਨ ਦੇਵ ਜੀ ਮਹਾਰਾਜ ਟਰਮਡ ਐਸ ਵਿਚ ਹੀ ਕਾਲਡ ਐਸ ਦ ਕੀ ਟੂ ਗੁਰੂ ਗ੍ਰੰਥ ਸਾਹਿਬ. ਹੀ ਸੈਡ ਦੈਟ If you will read the words written by Bhai Gurdas, it will become easier for you to understand the Bani of Guru Granth Sahib. Tusi kahoge ke Guru Arjan Dev Ji ne ta eh pavitra Guru Granth Sahib pehla beed ban ditti sigi, lekin Guru 9ve paatshah da kafi magaron hoye hai pyare oh eh jagah pavitra Guru Granth Sahib de vich unne haashiye chhad ditte sige jehdi baad mein Guru Gobind Singh ne ਇਸ ਤੇ ਬਾਣੀ ਨੂੰ ਦਰਜ ਕੀਤਾ ਹੈ. ਯੂ ਮੇ ਆਸਕ ਦੈਟ ਗੁਰੂ ਤੇਗ ਬਹਾਦਰ ਕੇਮ ਇਨ ਦਿਸ ਵਰਲਡ ਲੌਂਗ ਟਾਈਮ ਆਫਟਰ ਗੁਰੂ ਅਰਜਨ ਦੇਵ ਜੀ ਮਹਾਰਾਜ. ਸੋ ਹਾਊ ਇਟ ਇਜ਼ ਦੈਟ ਦ ਬਾਣੀ ਆਫ ਗੁਰੂ ਤੇਗ ਬਹਾਦਰ ਇਜ਼ ਆਲਸੋ ਇੰਕਲੂਡਿਡ ਇਨ ਦੈਰ ਬਿਕੋਜ ਗੁਰੂ ਅਰਜਨ ਦੇਵ ਜੀ ਮਹਾਰਾਜ ਕੰਪਾਈਲਡ ਗੁਰੂ ਗ੍ਰੰਥ ਸਾਹਿਬ. ਡੀਅਰ ਵੰਸ ਦ ਪਲੇਸ ਵਾਸ ਲੈਫਟ ਬਾਈ ਗੁਰੂ ਅਰਜਨ ਦੇਵ ਜੀ ਫਾਰ ਦੈਟ ਬਾਣੀ ਐਂਡ ਲੇਟਰ ਔਨ ਗੁਰੂ ਗੋਬਿੰਦ ਸਿੰਘ ਇੰਕਲੂਡਿਡ ਦ ਬਾਣੀ ਆਫ ਗੁਰੂ ਤੇਗ ਬਹਾਦਰ ਇਨ ਦੀ ਹੋਲੀ ਗ੍ਰੰਥ. ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਤ ਸਿਪਾਹੀ ਸਨ, ਉਹ ਬੜੇ ਸ਼ਾਂਤ ਚਿੱਤ ਸਨ, ਲੇਕਿਨ ਤੁਸੀਂ ਸਿੱਖ ਇਤਿਹਾਸ ਪੜ੍ਹਿਆ ਹੈ ਕਿ ਜਿਸ ਵਕਤ ਸਾਰੇ ਹੀ ਅਪਾਉ ਸੁਲਾਹ ਦੇ ਖਤਮ ਹੋ ਜਾਂਦੇ ਹੈ, ਜਦੋਂ ਹਰ ਤਰ੍ਹਾਂ ਨਾਲ ਤੰਗ ਕਰਨਾ ਸ਼ੁਰੂ ਕਰਦੇ ਹੈ, ਫਿਰ ਤੁਹਾਨੂੰ ਪਤਾ ਹੀ ਹੈ ਕਿ ਉਹ ਜ਼ਾਲਮਾਂ ਨੂੰ ਡੰਡ ਦੇਣ ਵਾਸਤੇ ਤਲਵਾਰ ਉਹਨਾਂ ਨੇ ਉਠਾਈ, ਜਿਸ ਨੂੰ ਗੁਰੂ ਨਾਨਕ ਨੇ ਕਿਹਾ ਸੀਗਾ ਪੈ ਕਾ ਗੁਰੂ ਤੇਗ ਬਹਾਦਰ ਨੇ ਕਿਹਾ ਸੀਗਾ ਪੈ ਕਾਹੂ ਕੋ ਦੇਤ ਨਹਿ ਪੈ ਮਾਨਤ ਆਨ. ਗੁਰੂ ਗੋਬਿੰਦ ਸਿੰਘ ਜੀ ਵਾਸ ਅ ਸੇਂਟ ਸੋਲਜਰ ਐਂਡ ਹੀ ਵਾਸ ਅ ਵੈਰੀ ਸੌਫਟ ਨੇਚਰਡ ਵੈਰੀ ਕੁਆਇਟ ਨੇਚਰਡ ਮਾਸਟਰ, ਬਟ ਯੂ ਨੋ ਦ ਹਿਸਟਰੀ ਦੈਟ ਹਾਊ ਵੈਨ ਨਥਿੰਗ ਐਲਸ ਵਰਕਡ when nothing else became successful, then in order to teach the lesson to those, the tyrants, those who were torturing him, those who were giving him hard time, he had to take up to the arms. This is what Guru Tegh Bahadur had said, that the master is such who does not intimidate anyone and also he does not accept the fear of anyone. Guru Gobind Singh nu samjhna koi mamooli baat nahi gi, kyunki oh na ta kise ਉਹਨਾਂ ਨੇ ਮੁਲਕ 'ਤੇ ਕਬਜ਼ਾ ਕੀਤਾ, ਨਾ ਖੁਦ ਹੀ ਕਿਸੇ 'ਤੇ ਚੜ੍ਹਾਈ ਕਰਕੇ ਗਏ. ਜਿਹੜਾ ਉਹਨਾਂ ਦੇ ਉੱਤੇ ਚੜ੍ਹ ਕੇ ਆਇਆ ਸਿਰਫ ਉਸ ਦੇ ਹੀ ਉਹਨਾਂ ਨੇ ਦੰਦ ਖੱਟੇ ਕੀਤੇ. ਇਟ ਇਜ਼ ਨੋਟ ਵੈਰੀ ਈਜ਼ੀ ਟੂ ਅੰਡਰਸਟੈਂਡ ਗੁਰੂ ਗੋਬਿੰਦ ਸਿੰਘ ਬਿਕੋਜ਼ ਹੀ ਡਿਡ ਨੋਟ ਗੋ ਐਂਡ ਇਨਵੇਡ ਐਨੀ ਕੰਟਰੀ, ਹੀ ਡਿਡ ਨੋਟ ਗੋ ਐਂਡ ਕੌਂਕਰ ਐਨੀ ਕੰਟਰੀ. ਓਨਲੀ ਦੋਜ਼ ਹੂ ਕੇਮ ਟੂ ਇਨਵੇਡ ਹਿਮ, ਓਨਲੀ ਦੋਜ਼ ਹੂ ਕੇਮ ਟੂ ਫਾਈਟ ਵਿਦ ਹਿਮ, ਹੀ ਟੋਟ ਓਨਲੀ ਦੋਜ਼ ਪੀਪਲ ਅ ਲੈਸਨ. ਉਦੋਂ ਮੁਗਲ ਬਾਦਸ਼ਾਹ ਦਾ ਰਾਜ ਸੀਗਾ, ਬੜੇ ਕੱਟੜ ਸੀ, ਤੁਸ ਵੀ ਸਨ, ਜਿਨ੍ਹਾਂ ਨੇ ਹਰ ਪ੍ਰਕਾਰ ਦਾ ਕਸ਼ਟ ਦਿੱਤਾ ਹੋਇਆ ਸੀਗਾ. ਉਹਨਾਂ ਦੇ ਦੋ ਬੱਚੇ ਦੀਵਾਰ ਅੰਦਰ ਚਿਣ ਦਿੱਤੇ ਸੀ, ਦੋ ਬੱਚੇ ਸ਼ਹੀਦ ਕਰ ਦਿੱਤੇ ਸਨ. ਐਟ ਦੈਟ ਟਾਈਮ ਇਟ ਵਾਸ ਦ ਰੂਲ ਆਫ ਦੀ ਮੁਗਲ ਐਮਪਰਰ ਐਂਡ ਦੇ ਵਰ ਵੈਰੀ ਰਿਲੀਜੀਅਸਲੀ ਸਟਰੋਂਗ, ਵੈਰੀ ਆਰਥੋਡਾਕਸ ਕਾਈਂਡ ਆਫ ਰਿਲੀਜੀਅਸ ਪੀਪਲ ਐਂਡ they had troubled Guru Gobind Singh a lot. They had killed two of the four children of Guru Gobind Singh and the other two were buried alive in the walls. ਦੱਖਣ ਦੇ ਵਿੱਚੋਂ ਸ਼ੇਵਾ ਜੀ ਮਰਹੱਟਾ ਨੇ ਤਲਵਾਰ ਚੱਕੀ, ਉੱਤਰ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਨੇ ਤਲਵਾਰ ਚੁੱਕੀ,
ਤੋਂ ਮੁਗਲ ਖਾਨਦਾਨ ਦੀ ਐਸੀ ਬਾਦਸ਼ਾਹੀ ਹਿਲਾਈ ਕਿ ਅੱਜ ਤੱਕ ਉਹ ਕਾਇਮ ਨਹੀਂ ਹੋ ਸਕੀ ਹਿੰਦੁਸਤਾਨ ਤੇ ਇਨ ਦਾ ਸਾਊਥ ਸ਼ਿਵਾਜੀ took up to the arms and in the north Guru Gobind Singh took up to the arms to fight with the Mughals and they fought with the Mughals in such a way that even after so much time has gone still the kingdom of Mughals is nowhere in the world. Pyareo Guru Arjan Dev Ji Maharaj ne is pavitr Guru Granth Sahib de andar kise di nindya nahi kari kise samaj nu maada nahi kiya ਸਾਰੇ ਸਮਾਜਾਂ ਨੂੰ ਉਹਨਾਂ ਨੇ ਆਪਣਾ ਸਮਝਿਆ ਸਭ ਨਾਲ ਉਹਨਾਂ ਦਾ ਪਿਆਰ ਸੀਗਾ ਡੀਅਰ ਵਨਸ ਇਨ ਦਿਸ ਹੋਲੀ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਹੈਜ਼ ਨਾਟ ਕ੍ਰਿਟੀਸਾਈਜ਼ਡ ਐਨੀਵਨ ਹੀ ਹੈਜ਼ ਨਾਟ ਕ੍ਰਿਟੀਸਾਈਜ਼ਡ ਐਨੀ ਕਮਿਊਨਿਟੀ ਔਰ ਐਨੀ ਰਿਲੀਜਨ ਹੀ ਹੈਜ਼ ਅੰਡਰਸਟੂਡ ਆਲ ਦਾ ਕਮਿਊਨਿਟੀਜ਼ ਐਂਡ ਆਲ ਦਾ ਰਿਲੀਜਨਸ ਐਜ਼ ਹਿਜ਼ ਵੈਰੀ ਓਨ ਬਲਕਿ ਉਹਨਾਂ ਨੇ ਇੱਥੋਂ ਤੱਕ ਕੇਸ ਦੇ ਵਿੱਚ ਦਰਜ ਕੀਤਾ ਹੈ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਠੋ ਸਫਾ ਵਿਛਾਏ ਇਨ ਫੈਕਟ ਇਨ ਦਿਸ ਹੋਲੀ ਗੁਰੂ ਗ੍ਰੰਥ ਸਾਹਿਬ ਹੀ ਹੈਜ਼ ਈਵਨ ਸੈਡ ਦੈਟ ਗਿਵਿੰਗ ਅਪ ਦਾ ਡਿਊਐਲਿਟੀ ਆਲ ਆਫ ਯੂ ਆਲ ਦਾ ਬ੍ਰਦਰਸ ਯੂ ਗੈਟ ਟੂਗੈਦਰ ਐਂਡ ਸਿਟ ਟੂਗੈਦਰ ਐਂਡ ਕਨੈਕਟ ਯੋਰਸੈਲਫ ਵਿਦ ਦਾ ਨਾਮ ਆਫ ਲਾਰਡ ਐਂਡ ਸਿੰਗ ਦਾ ਪ੍ਰੇਜ਼ਸ ਆਫ ਲਾਰਡ ਆਲਮਾਈਟੀ ਆਲ ਟੂਗੈਦਰ ਤੋ ਜਦ ਇਹ ਪਵਿੱਤਰ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਉਸ ਵਕਤ ਦੇ ਜੋ ਕੱਟੜ ਹਿੰਦੂ ਸਨ ਉਹਨਾਂ ਨੇ ਜਹਾਂਗੀਰ ਬਾਦਸ਼ਾਹ ਦੇ ਪਾਸ ਜਾ ਕੇ ਚੁਗਲੀਆਂ ਕੀਤੀਆਂ ਕਿ ਗੁਰੂ ਅਰਜਨ ਦੇਵ ਨੇ ਇੱਕ ਐਸਾ ਗ੍ਰੰਥ ਲਿਖਿਆ ਜਿਹਦੇ ਵਿੱਚ ਹਰ ਸਮਾਜ ਦੀ ਸਲਾਮ ਦੀ ਨਿੰਦਿਆ ਕੀਤੀ ਹੈ ਚਾਰ ਦਫ਼ਾ ਇਹ ਜਹਾਂਗੀਰ ਦੇ ਦਰਬਾਰ ਵਿੱਚ ਗੁਰੂ ਗ੍ਰੰਥ ਸਾਹਿਬ ਲਿਜਾਇਆ ਗਿਆ ਲੇਕਿਨ ਇਹਦੇ ਵਿੱਚ ਤਾਂ ਕਿਸੇ ਦੀ ਨਿੰਦਿਆ ਨਹੀਂ ਗਈ ਕਿਸੇ ਦੀ ਚੁਗਲੀ ਨਹੀਂ ਗਈ ਬਲਕਿ ਹਰ ਇੱਕ ਨਾਲ ਪਿਆਰ ਹੀ ਦੱਸਿਆ ਗਿਆ ਇਹਦੇ ਵਾਸਤੇ ਸਭ ਨੂੰ ਇੱਕ ਉਹ ਨੂਰ ਦੇ ਬੱਚੇ ਦੱਸਿਆ ਗਿਆ ਵੈਨ ਗੁਰੂ ਗ੍ਰੰਥ ਸਾਹਿਬ ਵਾਸ ਰਿਟਨ ਐਟ ਦੈਟ ਟਾਈਮ ਦ ਰਿਲੀਜੀਅਸਲੀ ਸਟਰੋਂਗ ਪੀਪਲ ਦੋਜ਼ ਹੂ ਯੂਜ਼ ਟੂ ਅਪੋਜ਼ ਗੁਰੂ ਅਰਜਨ ਦੇਵ ਦੇ ਕ੍ਰਿਟੀਸਾਈਜ਼ ਐਂਡ ਦੇ ਡਿਡ ਦਾ ਬੈਕਬਾਈਟਿੰਗ ਟੂ ਦੀ ਮੁਗਲ ਐਂਪਰਰ ਜਹਾਂਗੀਰ ਸੇਇੰਗ ਦੈਟ ਇਨ ਦਿਸ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਹੈਜ਼ ਕੰਪਾਈਲਡ ਦੈਟ ਇਜ਼ ਦ ਕ੍ਰਿਟੀਸਿਜ਼ਮ ਆਫ ਐਵਰੀ ਰਿਲੀਜਨ ਐਵਰੀ ਕਮਿਊਨਿਟੀ ਐਂਡ ਇਟ ਟਾਕਸ ਅਗੇਂਸਟ ਦ ਇਸਲਾਮ ਵਿਚ ਵਾਸ ਦੈ ਰਿਲੀਜਨ ਸੋ ਫੋਰ ਟਾਈਮਸ ਗੁਰੂ ਗ੍ਰੰਥ ਸਾਹਿਬ ਵਾਸ ਟੇਕਨ ਟੂ ਦ ਕੋਰਟ ਆਫ ਜਹਾਂਗੀਰ ਟੂ ਫਾਈਂਡ ਆਊਟ ਇਫ ਦੈਰ ਵਾਸ ਐਨੀ ਕ੍ਰਿਟੀਸਿਜ਼ਮ ਔਰ ਇਫ ਐਨੀਥਿੰਗ ਵਾਸ ਸੈਡ ਅਗੇਂਸਟ ਇਸਲਾਮ ਬਟ they did not find anyone because in this holy Guru Granth Sahib no religion is criticized, there is nothing against Islam. In this Guru Granth Sahib only that love of God is talked about and all the creatures, all the beings are termed as the children of the same light. Pyareo, sach ta eh hai ke rohaniyat da khujana hai inu jinna vi apa bachange ਵਿਚਾਰਾਂਗੇ ਓਨੇ ਇਹਦੇ ਵਿੱਚੋਂ ਹੀਰੇ ਮੋਤੀ ਮਿਲਦੇ ਹੈ ਜ਼ਿੰਦਗੀ ਬਣਾਉਣ ਦਾ ਇਹਦੇ ਵਿੱਚੋਂ ਸਾਨੂੰ ਬੜਾ ਹੀ ਸੁਨਹਿਰੀ ਮੌਕਾ ਮਿਲਦਾ ਹੈ Dear ones, in fact, this is a vast treasure and the more we will read it, the more we will understand and follow it, we will receive a lot of pearls and diamonds and we will get many opportunities, we will get help in making our life. ਸਾਨੂੰ ਹਰ ਗੁਰੂਆਂ ਨਾਲ ਪਿਆਰ ਕਰਨਾ ਚਾਹੀਦਾ ਹੈ ਉਹਨਾਂ ਦੀ ਬਾਣੀ ਨੂੰ ਬਗੈਰ ਕਿਸੇ ਵਿਤਕਰੇ ਤੋਂ ਵਿਚਾਰਨਾ ਚਾਹੀਦਾ ਹੈ ਵੀ ਸ਼ੁਡ ਲਵ ਆਲ ਦਾ ਮਾਸਟਰਸ ਐਂਡ ਵੀ ਸ਼ੁਡ ਪੌਂਡਰ ਅਪੌਨ ਵੀ ਸ਼ੁਡ ਥਿੰਕ ਅਪੌਨ ਦਾ ਰਾਈਟਿੰਗਸ ਆਫ ਆਲ ਦਾ ਮਾਸਟਰਸ ਵਿਦਆਊਟ ਐਨੀ ਡਿਸਕ੍ਰਿਮੀਨੇਸ਼ਨ ਵਿਦਆਊਟ ਐਨੀ ਫੀਲਿੰਗ ਵਿਦਆਊਟ ਫੀਲਿੰਗ ਐਨੀ ਡਿਫਰੈਂਸ ਇਸ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਤਸੰਗ ਦੀ ਮਹਿਮਾ ਹੈ ਕਿ ਜਿਨ੍ਹਾਂ ਦੇ ਉੱਚੇ ਭਾਗ ਹੈ ਉਹੀ ਚੱਲ ਕੇ ਸਤਸੰਗ ਦੇ ਅੰਦਰ ਆਉਂਦੇ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਨਹੀਂ ਲਿਖਿਆ ਉਹ ਸਤਸੰਗ ਦੇ ਵਿੱਚ ਆ ਹੀ ਨਹੀਂ ਸਕਦੇ ਗਏ ਇਨ ਦੀ ਹੋਲੀ ਗੁਰੂ ਗ੍ਰੰਥ ਸਾਹਿਬ ਦ ਗਲੋਰੀ ਆਫ ਸਤਸੰਗ ਇਜ਼ ਰਿਟਨ ਦ ਗਲੋਰੀ ਆਫ ਸਤਸੰਗ ਇਜ਼ ਟਾਕਡ ਅਬਾਊਟ ਐਂਡ ਇਟ ਇਜ਼ ਰਿਟਨ ਦੈਟ ਓਨਲੀ ਦੋਜ਼ ਹੂ ਹੈਵ ਦ ਗ੍ਰੇਟੈਸਟ ਫੋਰਚੂਨ ਓਨਲੀ ਦੋਜ਼ ਹੂ ਹੈਵ ਦ ਗੁੱਡ ਫੋਰਚੂਨ ਦ ਫੋਰਚੂਨੇਟ ਵਨਸ ਦੇ ਕੈਨ ਕਮ ਇਨ ਦ ਸਤਸੰਗ ਦੋਜ਼ ਹੂ ਡੂ ਨਾਟ ਹੈਵ ਦ ਗੁੱਡ ਫੋਰਚੂਨ ਦੀ ਅਨਫੋਰਚੂਨੇਟ ਵਨਸ ਦੇ ਕੈਨੋਟ ਕਮ ਟੂ ਦ ਸਤਸੰਗ ਐਂਡ ਟੇਕ ਐਡਵਾਂਟੇਜ ਆਫ ਇਟ ਝੂਠੀ ਦੁਨੀਆ ਚ ਫਸਿਆ ਦਿਲ ਮੇਰਾ ਕੋਈ ਆ ਕੇ ਬੰਧਨ ਤੋੜ ਗਿਆ ਲੱਖ ਵਾਰੀ ਓ ਜੀ ਸਦਕੇ ਜਿਹੜਾ ਸੁਰਤ ਸ਼ਬਦ ਨੂੰ ਜੋੜ ਗਿਆ